ਦੇਸ਼ ਕੇਂਦਰ ਦੀ ਸਰਕਾਰ ਵੱਲੋਂ ਆਪਣੇ ਆਪ ਨੂੰ ਕਿਸਾਨ ਹਿੱਤੈਸ਼ੀ ਦੱਸਦਿਆਂ ਖੇਤੀ ਆਰਡੀਨੈਂਸ ਬਿੱਲਾਂ ਨੂੰ ਲਾਗੂ ਕਰ ਦਿੱਤਾ ਗਿਆ ਹੈ ਪਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਇਸ ਆਰਡੀਨੈਂਸ ਬਿੱਲਾਂ ਨਾਲ ਕਿਸਾਨ ਵਰਗ ਬਿਲਕੁਲ ਵੀ ਸੰਤੁਸ਼ਟ ਨਹੀਂ ਤੇ ਉਹਨਾਂ ਵੱਲੋਂ ਆਪ ਭਰ ਵਿੱਚ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਇਸ ਦੇ ਚਲਦੇ ਹੁਸ਼ਿਆਰਪੁਰ ਚ ਕਿਸਾਨਾਂ ਨੂੰ ਉਸ ਸਮੇਂ ਭਾਰੀ ਉਤਸ਼ਾਹ ਮਿਲਿਆ ਜਦੋਂ ਪੰਜਾਬੀ ਇੰਡਸਟਰੀ ਦੇ ਪ੍ਰਸਿੱਧ ਕਲਾਕਾਰ ਯੋਗਰਾਜ ਸਿੰਘ ਧਰਨੇ ਚ ਵਿਸ਼ੇਸ਼ ਤੌਰ ਤੇ ਪਹੁੰਚੇ ਜਿੱਥੇ ਉਹਨਾਂ ਵੱਲੋਂ ਕਿਸਾਨਾਂ ਨੂੰ ਆਪਣਾ ਸਮਰਥਨ ਦਿੱਤਾ ਗਿਆ ਜਿਸ ਕਰਕੇ ਕਿਸਾਨਾਂ ਦਾ ਹੌਸਲਾ ਹੋਰ ਵੀ ਵੱਧ ਗਿਆ ਯੋਗਰਾਜ ਸਿੰਘ ਵੱਲੋਂ ਕੇਂਦਰ ਸਰਕਾਰ ਤੇ ਧਾਵਾ ਬੋਲਦਿਆਂ ਕਿਹਾ ਗਿਆ ਕਿ ਉਹ ਖੁਦ ਵੀ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਨੇ ਕਿਸਾਨਾਂ ਦਾ ਦਰਦ ਭਲੀ ਭਾਂਤ ਸਮਝ ਸਕਦੇ ਨੇ ਜੁੜੇ ਆ ਆਪਣੇ ਆਪਣੇ ਈਸ਼ਟ ਦੇ ਹਿਸਾਬ ਨਾਲ ਜੁੜੇ ਆ ਕਦੇ ਮਾਂ अपने बच्चे नूं दुध पियांदी हुंदी सी मेरी माता जी दे बारे मैं तुहानूं दस सकदा ते ओह हमेशा जनाना दीआं गुरुआं दीआं दीआं गल्लां सुणाउंदी छोटा जिहा मैं हुंदा सी मेरे घर समझ नहीं सी आउंदी ते उहने पाठ करी जाणा वाहिगुरु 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 करी जाणा ते जद मैं बोलना सिखिया मेरे माता जी मैनूं कहिंदे वी पहला शब्द असीं ते तेरे बापू जी ने कहा भी कह वाहिगुरु कह वाहिगुरु बापू जी या माता जी नहीं कहना पापा ते मम्मी नहीं कहना कह वाहिगुरु मैं वडभागी हां कि पहला शब्द मेरे मुंह चो वाहिगुरु निकलिया अपने पिताजी को जल्दी देखो पुत्र और काका इधर ध्यान देना तू मैं बहुत सोहनी गल करदा खालसा इधर ध्यान दे तेरे काम आउणी है तेरे अर्गे सी उन्होंने अपने कहा क्या गल है पिता जी इन्नी सोच क्यों बैठे गुरु तेग बहादुर जी कह लगे पुत्र जी ये आए ने कश्मीरी पंडित इन्हों का धर्म बड़ा खतरे च है आ कुछ उ हो रहा है फिर पिता जी की करना चाहिए सोच विचार करके कह लगे किसी ब्रह्म ज्ञानी शहीदी देनी पैनी अपना शीस देना पैना एक 9 साल का पुत्र अपने बाप नूं की कहिंदा अपने गिरेबा च झाती मारे जे सारे कह पिता जी थोतों वड्डा ब्रह्म ज्ञानी कौन हो सकता है जाओ इन्हां दे वास्ते अपना शीश दिल्ली दे के आओ ओ कहिंदे मैनूं पता सी पहले यही गल होनी है ये पहले ही कर लैंदा एडी वड्डी वार्तालाप कहदे वास्ते कीती क्योंकि मैनूं दुख इस गल दा बजुर्गो मैं थोड़ी गल ते आउणा मान योग साडे बंदे उत्थे गए और कम से कम तुसी बैठ के इज्जत तां करो प्यार नाल तां बोलो कोई तुसी सानू जफ्फी पा लो कोई साडे हार पा दो कोई सानू सिदक नाल बिठाओ साडी गल तां सुनो लेकिन साडी गल भी नहीं सुनी गई शायद हो सकदा उहनां दे दिमाग दे विच कुछ होर होवे और उहनां दे दिमाग च इह है कि असी पंजाब नूं बर्बाद करना मैं जे पार्लीमेंट दा सैशन सारी दुनिया नूं दिखाया जा सकदा है जिथे की कुछ हुंदा है और थोड़े थ्रू ही दिखाया जाता चैनल के थ्रू मेरी यह ख्वाहिश है कि तुसीं जथेबंदियां दे जिन्ने भी आगू कल गए सी उहनां दे नाल बैठो तुसीं अपने मंत्री जिहड़े हैगे उहनां नूं बिठाओ और तुसीं वार्तालाप करो बिल दी और सारी जिहड़ी मीडिया है हिंदुस्तान की वह आवे और लोग फैसला कर जिमें तुसीं पार्लीमेंटेरियन च अपनी गल्लां करदे हो लोगों नूं जज कर दौ कि भाई फैसला ये बिल तुसीं वापस लेना कि नहीं लेना सो ओपन डिस्कशन होनी चाहिए है दुनिया के होनी चाहिए है सारे के सामने होनी चाहिए है बंद कमरे तो चोर तो ठग मीटिंगा करते होंगे तो जो तुम सच्चे हो तो तुम ओपन डिस्कशन करो भावा सारा का सारा पार्लीमेंट आ जाए सारे किसानों के नाल बैठो तो सुनो तो सुनाओ हूं तक 2 मीटिंगा हो चुकी सरकार से किसानों के बच्चे लेकिन दोनों बेनतीजा निकलिया तो लगता नहीं भी जी बीजेपी की सरकार हैगी किसानों ने अज भी भरम चाह रहे हैं तुम ये शंका जाहिर की भी आर एस एस की एंट्री हो सकती है इस ढंग का पंजाब अपना देश सारा जिथे कोई कितने भी जा सकता है लेकिन मैं चाहना कोई एहोजी गल नहीं होनी चाहिए कि जिथे दंगे कराओ या तुसी जे कोई शांति नाल मुजाहरे हो रहे हैं डेमोक्रेटिक कंट्री इतने होने चाहिए ने और मैं कोई तो पर्टिकुलर गल नहीं कर रहा मैं कहना कोई एहोजी गल ना करो जिदे नाल इतने थोनू कल तुम कहो लो जी पंजाब तो शांति भंग होगी जी पंजाब तो आ हो गया जी तो हम तुम एमरजेंसी लाइनी इदा तो ना तुम चीजा करो लेकिन इन्ना काम जरूर करो भी सारे नाल लैके कट्ठे चलो नहीं सच्चे होता पंजाब के बहुत धरने से गए तो लगता भी आर एस एस का खर्चा जताया जा सकता जिस तरह तुम अच्छे ब्लेम कर रहे हो कि कितने के धरने मैं ब्लेम नहीं कर रहा पहला भी इस तरह होंगे आया
ਹੋਇਆ ਪੰਜਾਬ ਦੇ ਵਿੱਚ ਬੰਦੇ ਭੇਜਤੇ ਤੁਸੀਂ ਕੱਠ ਦੇ ਵਿੱਚ ਰੌਲਾ ਪਵਾਤਾ ਫਿਰ ਕਹਿਤਾ ਜੀ ਉੱਥੇ ਐਂ ਹੋ ਗਿਆ ਫਲਾਨਾ ਹੋ ਗਿਆ ਸਾਨੂੰ ਚੁਕੰਦੇ ਰਹਿਣਾ ਬਹੁਤ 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 ਜ਼ਰੂਰੀ ਹੈ ਅੱਜ ਬੀਜੇਪੀ ਦੇ ਨੇਤਾਵਾਂ ਨੂੰ ਘਰੋਂ ਨਿਕਲਣਾ ਦੂਰ ਹੋ ਗਿਆ ਅੱਜ ਵਿਜੇ ਸਾਪਲਾ ਹੋਗੇ ਗਏ ਸੀ ਉੱਥੇ ਉਹਨੂੰ ਘੇਰ ਲਿਆ ਗਿਆ ਪੁਲਿਸ ਨੇ ਅਰੈਸਟ ਕਰ ਲਿਆ ਧਰਨਾ ਪ੍ਰਦਰਸ਼ਨ ਕਰਨ ਗਏ ਸੀ ਪ੍ਰਦਰਸ਼ਨ ਕਰ ਰਹੇ ਨੇ ਉਹਨੂੰ ਘੇਰ ਲਿਆ ਅੱਜ ਉਹਨੂੰ ਅਰੈਸਟ ਕਰਨਾ ਪੈ ਗਿਆ ਕਿਹਨੂੰ ਅਰੈਸਟ ਕਰਨਾ ਪੈ ਗਿਆ ਵਿਜੇ ਸਾਪਲਾ ਨੂੰ ਅਰੈਸਟ ਕਰਨਾ ਪੈ ਗਿਆ ਨਹੀਂ ਨਹੀਂ ਮੇਰਾ ਮਤਲਬ ਹੈ ਇਹ ਜਿੰਨੇ ਵੀ ਉੱਥੇ ਸੈਂਟਰ ਦੇ ਮੰਤਰੀ ਆਏ ਆ ਜਾਂ ਇੱਥੇ ਬੀਜੇਪੀ ਦੇ ਲੀਡਰ ਨੇ ਤੁਸੀਂ ਆਓ ਗੱਲਬਾਤ ਕਰੋ ਨਾ ਤੁਸੀਂ ਧਰਨਿਆਂ ਤੇ ਆਓ ਬੋਲੋ ਗੱਲਬਾਤ ਕਰੋ ਪਰ ਜੇ ਤੁਹਾਡੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਇਹ ਤਾਂ ਮਤਲਬ ਉਹਨੂੰ ਰੋਸ ਹੈ ਤੁਸੀਂ ਬੁਲਾ ਕੇ ਆਪਣੇ ਓਪਨ ਡਿਸਕਸ਼ਨ ਪ੍ਰੈਸ ਦੇ ਸਾਹਮਣੇ ਕਰੋ ਤੁਸੀਂ ਆਪਣਾ ਮੁੱਦਾ ਰੱਖੋ ਤੁਸੀਂ ਉਹਨਾਂ ਦੀ ਗੱਲ ਵੀ ਸੁਣੋ ਦੇਖੋ ਜੇ ਤਾਂ ਗੱਲ ਮੁਕਾਉਣੀ ਹੈ ਪਿਆਰ ਨਾਲ ਫਿਰ ਤਾਂ ਮੁੱਕ ਸਕਦੀ ਹੈ ਪਰ ਜੇ ਤੁਸੀਂ ਗੱਲ ਹੀ ਨਹੀਂ ਮੁਕਾਉਣੀ ਜੇ ਤੁਹਾਡੇ ਕੋਲ ਕੋਈ ਗਿਆ ਸੀ ਤੁਸੀਂ ਉਹਨੂੰ ਆਦਰ ਵਿਆਹ ਵੀ ਨਹੀਂ ਕੀਤੀ ਇਹਦਾ ਮੈਨੂੰ ਕੁਛ ਨਾ ਕੁਛ ਤਾਂ ਬਾਲ ਚੁਕਾਲਾ ਕਿੱਥੇ ਕਮੀ ਰਹਿ ਗਈ ਸਾਰੀ ਆਪਸ ਚ ਦੋਨੋਂ ਦਾ ਮੇਲ ਮਤ ਨਹੀਂ ਕਿੱਥੇ ਕਮੀ ਰਹਿ ਗਈ ਹੈ ਕਿ ਸਰਕਾਰ ਨੂੰ ਕਮੀਆਂ ਆ ਜਿਹੜੇ ਕਿਸਾਨ ਇਸ ਗੱਲ ਨੂੰ ਸਮਝਣ ਨੂੰ ਤਿਆਰ ਮੈਂ ਤੁਸੀਂ ਸਮਝ ਗਏ ਮੈਨੂੰ ਤੁਸੀਂ ਸਾਰੇ ਸਮਝ ਕੇ ਬੈਠੋ ਤੁਹਾਨੂੰ ਕਿੰਨਾ ਕੁ ਚੰਗਾ ਲੱਗਦਾ ਲਓ ਮੈਂ ਤੁਹਾਨੂੰ ਗੱਲ ਸੁਣਾਉਣਾ ਆਹ ਗੱਲ ਹੋ ਚੁੱਕੀ ਹੈ ਪੰਜਾਬ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਇੱਕ ਕਿਸਾਨ ਦੇ ਕੋਲ 5 ਕਿੱਲੇ ਜ਼ਮੀਨ ਸੀ ਆਓ ਸੁਣੋ ਜਿਹੜਾ ਗੱਲ ਉਹਦੇ ਕੋਲ ਕੋਈ ਵਪਾਰੀ ਆਇਆ ਉਹਨੇ ਕਿਹਾ ਵੀ ਮੈਂ ਨਾ ਤੇਰੀ ਜ਼ਮੀਨ ਜਿਹੜੀ ਹੈ 10 ਸਾਲ ਵਾਸਤੇ ਲੈਣੀ ਇੱਥੇ ਫੁੱਲਾਂ ਦੀ ਖੇਤੀ ਕਰਨੀ ਤੇ ਇੱਥੇ ਪਲਾਂਟ ਲਾਉਣਾ ਠੀਕ ਹੈ ਤੈਨੂੰ 40,000 ਰੁਪਏ ਠੇਕਾ ਮਿਲਦਾ ਸਾਲ ਦਾ ਮੈਂ ਤੈਨੂੰ 80,000 ਦੂੰ ਭੋਲੇ ਭਾਲੇ ਜੱਟ ਨੇ ਵਿਚਾਰੇ ਉਹਨੂੰ ਪਤਾ ਨਹੀਂ ਕੀ ਗੱਲ ਕੀ ਨਹੀਂ ਉਹਨੇ ਐਗਰੀਮੈਂਟ ਬਣਾ ਲਿਆ ਐਗਰੀਮੈਂਟ 10 ਸਾਲ ਦਾ ਬਣਾ ਕੇ ਇਹ ਗੱਲ ਅੰਮ੍ਰਿਤਸਰ ਦੇ ਡਿਸਟ੍ਰਿਕਟ ਦੇ ਵਿੱਚ ਹੋਈ ਹੈ ਉੱਥੇ ਐਗਰੀਮੈਂਟ ਬਣਾ ਕੇ ਉਹਨੇ ਕੀ ਕੀਤਾ ਕੀ ਨਹੀਂ ਕੀਤਾ ਜੱਟ ਨੇ ਸਾਈਨ ਕਰਤੇ ਮੈਂ ਕਹਿੰਦਾ ਜਿਹੋ ਜਿਹਾ ਭੋਲੇ ਭੱਲਾ ਭਗਤ ਸੀਗੇ ਉਹ ਜਿਹੇ ਭੋਲੇ ਆਪਣੇ ਜੱਟ ਨੇ ਉਹਨੇ ਸਾਈਨ ਕਰਤੇ ਤੇ ਮੁੜ ਕੇ ਜਦ 3 ਸਾਲ ਦੀ ਫਸਲ ਦਾ ਬਿਆਨਾ ਵੀ ਪਹਿਲਾਂ ਦੇਤਾ 80 ਤੇ 80 ਤੇ 80 ਕੈਲਕੂਲੇਟ ਕਰ ਲਓ ਕਿੰਨਾ ਹੋ ਗਿਆ ਉਸ ਤੋਂ ਬਾਅਦ ਜਦੋਂ ਗਿਆ ਗਰਦਾਵਰੀਆਂ ਲੈ ਕੇ ਬੈਂਕ ਵਾਲੇ ਕੋਲ ਉਹ ਤਾਂ ਕਹਿੰਦੇ ਜੀ 1 ਕਰੋੜ ਰੁਪਇਆ ਲੋਨ ਹੋਇਆ ਹੋਇਆ ਉਹ ਲੈ ਗਿਆ ਹੁਣ ਜਦੋਂ ਜਾ ਕੇ ਪੁੱਛਿਆ ਕਹਿੰਦਾ ਕੋਈ ਨੀ ਜੀ ਕੱਲ ਨੂੰ ਆਉਂਦੇ ਆ ਉਹ ਕੱਲ ਮੁੜ ਕੇ ਆਈ ਨੀ ਭੱਜ ਗਿਆ ਉਹ ਇਹ ਬੀਬੀ ਭੱਠਲ ਦੀ ਜ਼ਮੀਨ ਨਾਲ ਵੀ ਹੋਇਆ ਜਿਹੜੇ ਕਹਿੰਦੇ ਅਸੀਂ ਪੜ੍ਹੇ ਲਿਖੇ ਆ ਜੀ ਉਹਨਾਂ ਵੀ ਇਹੋ ਜਿਹੇ ਬੰਦੇ ਕਰ ਗਏ ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਬੰਦਾ ਫੜਿਆ ਔਰ 3 ਸਾਲ ਦੀ ਕੈਦ ਕੱਟ ਰਹੇ ਲਾਸਟ ਸਵਾਲ ਹੈ ਨਾ ਬਈ ਪੰਜਾਬ ਦੇ ਵਿੱਚ ਹਰ ਕੋਈ ਮਿਲ ਸਕਦਾ ਵੀ ਕਹਿੰਦੇ ਹਰ ਬੰਦੇ ਨੂੰ ਕੋਈ ਸਮਝ ਆ ਗਿਆ ਕਿਸਾਨ ਨੂੰ ਸਮਝ ਆ ਗਿਆ ਬਿੱਲ ਇਹ ਬੀਜੇਪੀ ਨੂੰ ਕੋਈ ਸਮਝ ਆ ਰਿਹਾ ਹਰੇਕ ਬੰਦਾ ਆਪਣੇ ਹਿਸਾਬ ਨਾਲ ਸੋਚਦਾ ਹੈ ਮੇਰੇ ਹਿਸਾਬ ਨਾਲ ਇੱਕ ਜਿਹੜਾ ਪ੍ਰਧਾਨ ਮੰਤਰੀ ਹੋਵੇ ਜਾਂ ਸੀਐਮ ਹੋਵੇ ਜਾਂ ਜਿੰਨੇ ਵੀ ਅਲੰਕਾਰ ਹੈ ਉਹ ਮਾਤਾ ਪਿਤਾ ਹੁੰਦੇ ਨੇ ਜੇ ਤੁਸੀਂ ਘਰ ਦੇ ਵਿੱਚ ਵੀ ਕੋਈ ਮਤਾ ਪਾਸ ਕਰਦੇ ਹੋ ਬੱਚਿਆਂ ਨੂੰ ਨਹੀਂ ਪਸੰਦ ਤਾਂ ਪਿਤਾ ਕਹਿੰਦਾ ਠੀਕ ਹੈ ਵੀ ਤੁਹਾਨੂੰ ਗੱਲ ਨਹੀਂ ਪਸੰਦ ਫਿਰ ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਕਰ ਲਓ ਜੇ ਨਹੀਂ ਪਸੰਦ ਕਿਸਾਨਾਂ ਨੂੰ ਬਿੱਲ ਤਾਂ ਮੈਂ ਸਮਝਦਾ ਕਿ ਤੁਸੀਂ ਆ ਕੇ ਪਾੜ ਦੇ ਲੈ ਵੀ ਪੁੱਤਰੋ ਮੈਂ ਤਾਂ ਕੀਤਾ ਸੀ ਤੁਹਾਡੀ ਭਲਾਈ ਵਾਸਤੇ ਨਹੀਂ ਤੁਹਾਨੂੰ ਚੰਗਾ ਲੱਗਿਆ ਮੈਂ ਸਿਰ ਤਾਂ ਬਾਪ ਵੀ ਖੁਸ਼ ਤੇ ਬੱਚੇ ਵੀ ਖੁਸ਼